ਅਦੇ ਮੈਚ ਵੀ ਕਰਦੀ ਸ਼ਕਲ ਵੀ ਮੈਚ ਕਰਦੀ ਹੈ ਆਲੂ ਦੇ ਪਰਾਂਠੇ ਤਾਂ ਰੋਜ਼ ਹੀ ਖਾਂਦੇ ਆ ਆਲੂ ਦਾ ਮਟੀਰੀਅਲ ਤਿਆਰ ਹੈ ਚੁੱਪ ਕਰਕੇ ਆਲੂ ਦੇ ਪਰਾਂਠੇ ਖਾ ਲਓ ਇਹ ਆਪਣੀ ਪੰਜਾਬੀਆਂ ਦੀ ਇਹੀ ਰੈਸਪੀ ਹੁੰਦੀ ਹੈ ਤੂੰ ਯਾਰ ਗਾਣਾ ਪਾਉਤ ਕਿਉਂ ਨਹੀਂ हेलो गाइस सत श्री अकाल जी सारे नू वेलकम टू माय टुडेज़ व्लॉग आज आप संडे व्लॉग शूट कर लग गए जिमें थोनू पता लग गई क्या होगा है ना नीचे टाइटल तो मम्मी नू कुछ कहने बना नहीं मनते ने कि नहीं मनते देखते हैं है ना बाकी तैयार आप हो चुके हैं चलो मम्मी को चलिए मैं पिछलियाँ किनिया वीडियोज़ तो यह सुनने मिल रहा है कि मम्मी कदों आएंगे मम्मी कदों आएंगे तो हूँ इस बार सारे मम्मी के फैनस खुश हो जाएंगे ठीक है क्योंकि इस पूरे ब्लॉग च मम्मी होणगे ही होणगे ठीक है भाई कमेंट करके दस दियो किवें लग्या जिहड़े जिहड़े भी मम्मी के फैन ने लाइक जरूर करियो वीडियो नू मम्मी नू पुछ रहे है ना गाना लगवा दियो तुसीं थोड़े मिल के सारे तो बाकी चल पुछ दे मम्मी नू मम्मी गल तो सुनो की बना रहे हो तुसीं अज तो पाओ अज बना लो कुछ और बना लो अच्छा यार आलू के पराठे तो रोज ही खाने रोज तो खाने आए हो आते हो देख बेटा यही बनूंगा इतनी लेट उठे हैं प्लीज बना लो बाबा जी भूख लगी है यार आलू के पराठे तो रोज ही खाने हैं आलू का मटेरियल तैयार है चुप करके आलू के पराठे खा लो ये अपनी पंजाबियों की यही रेसिपी होती है आज थोड़ी हूं यार प्लीज नहीं जल्दी उठिया करो सारा जल्दी तो उठिया 10 बजे मैं तैयार भी हो गया यार गलत गल है खाना नहीं मैं भी कैंसिल कर दूं मैं बंद करके बैठ चुप करके हां भाई कैसी लगी आगे स्वाद लोग यार गाना बहुत क्यों चल कोई नहीं आलू वाले परौंठे खा लियो भी वधिया बनांदे ने मम्मी बाकी थोनू रेसिपी भी दिखा देंगे असीं चेक कर लियो ठीक है तैयार हो चुके ने है ना मम्मी ने छिलते ते बाकी हुण अग्गे दिखांदे आ ते रेसिपी तुहानू दिखा देंगे सारा मम्मी बनांदे बहुत स्वाद ने सारे नू वधिया लगदे ने दस्सियो किहो जिहा आ छोटा ठीक है पार्थ रीडा देखो अदे मैच भी करदी शक्ल भी मैच करदी है ऐसी कुछ एक्स्ट्रा जहाँ खावे है ना थोड़ा भी दिखावे कि बनाते हैं मम्मी पर सवेरे सवेरे तुम मेरे गाला पवाती हैं संडे वाली डोज जी मिलनी होंगी सवेरे ही दवाती चलो कोई नहीं हूँ पूरा दिन शायद सेफ लंघ जाए बाकी प्रे ही कर सकते आप कर दो मेरे लिए मैं थोड़े लिए कर दू जो देख रहे हो थोड़े नहीं पैनी है गाला की पाने होंगे देखो एक मिर्च तुम थोड़ा मैं लगी थी उसकी कट थी एक दो तो जिन्नी अपने मर्जी है उन्नी पा लो अरे वेट कर रहे होंगे मम्मी कदों आएंगे तो इस करके मम्मी दिखाई देने हैं तुम मिल सकते हो तुम मम्मी को हेलो सारे ठीक हो हां कमेंट करके डाल दियो ठीक हो आलू के पराठे खाइए आकाश तक खाने लग गई है तो उन्हें भी खवा देने हैं ठीक है आ देखो मैं प्याज पा लिया हूँ मैं पाउन लगी बिच अदरक थोड़ा जहा मैं आता है लसन पाना अदरक पाना मैं बहुत स्वाद लगता है आकाश का थोड़ा लसन में चूं चा करता हूँ मैं सब खवा दिनी हूँ बिचन पता नहीं लगता हरी मिर्च कट ली मैं कट दें नहीं नहीं ओहो हमने राज खुल गया हमने तंग करूँ मैं थोड़ा जहा लसन ठीक है मैं बहुत वधिया लगता है जो जो भी खाना चाहता है जल्दी जल्दी बन के सबसक्राइबर पूरे कर दो ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਕਿ ਕਿਹਨੇ ਖਾਣਾ ਹੈ ਆਕਾਸ਼ ਆਲੂ ਦੇ ਪਰੌਂਠੇ ਬਣਾ ਕੇ ਖਾਓਗਾ ਹਾਂ ਚਲੋ ਮੈਂ ਵੀ ਖਵਾ ਦੂੰਗਾ ਤੁਸੀਂ ਬਣ ਕੇ ਜਲਦੀ ਕਰ ਦਿਓ ਮੈਂ ਬਣਾ ਕੇ ਖਵਾਉਂਗਾ ਮੈਂ ਵੀ ਸਿੱਖੇ ਨੇ ਪਰ ਇੰਨੇ ਵਧੀਆ ਨਹੀਂ ਆਉਂਦੇ ਜੋ ਜਾਇ ਜਾਂਦੇ ਨੇ ਉਹ ਜੇ ਖਵਾ ਦੂੰਗਾ ਹਾਂ ਚਲੋ ਮੈਂ ਹੈਲਪ ਕਰ ਦੂੰਗੀ ਤਾਂ ਕਿ ਤੁਹਾਨੂੰ ਵਧੀਆ ਪਰੌਂਠੇ ਖਾਣ ਨੂੰ ਬਸ ਬਣ ਕੇ ਜਲਦੀ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਖਾਣੇ ਆ ਆਪਣੀ ਰੈਸਿਪੀ ਨੂੰ ਅੱਗੇ ਵਧਾਉਂਦੇ ਆ ਇਹਦੇ ਚੋਂ ਕੀ ਪਾਤਾ ਤੁਸੀਂ ਆ ਜਿਹੜਾ ਮੈਂ ਖਾਂਦਾ ਨਹੀਂ ਲਸਣ ਪਾਤਾ ਪਹਿਲਾਂ ਤਾਂ ਅਦਰਕ ਥੋੜੀ ਜਿਹੀ ਮੈਂ ਹਿੰਗ ਵੀ ਪਾ ਲੈਣੀ ਹਾਂ ਹਿੰਗ ਵੀ ਪਾਤੀ ਆ ਕੀ ਆਹ ਠੀਕ ਹੈ ਕਾਲੀ ਮਿਰਚ ਠੀਕ ਹੈ ਤੇ ਸਭ ਤੋਂ ਵਧੀਆ ਮੈਨੂੰ ਇਹ ਚ ਲੱਗਦੀ ਹੈ ਮੇਥੀ ਨੂੰ ਵਧੀਆ ਲੱਗਦੇ ਹੁੰਦੇ ਨਾ ਮੰਮੀ ਦੇ ਪਰੌਂਠੇ ਜਿੰਨੇ ਵੀ ਮੇਰੇ ਨਾਲ ਰਹਿੰਦੇ ਨੇ ਸਭ ਨੇ ਦੇਖੇ ਨੇ ਖਾ ਕੇ ਤਾਂ ਉਹਨਾਂ ਵਾਸਤੇ ਆ ਰੈਸਿਪੀ ਤੁਸੀਂ ਸਿੱਖ ਸਕਦੇ ਹੋ ਆਪ ਬਣਾ ਕੇ ਖਾ ਲਿਓ ਖਾਣੇ ਤਾਂ ਮੈਂ ਬਣਾ ਕੇ ਖਵਾ ਦੂੰ ਘਰੇ ਆ ਜਾਓ ਨਹੀਂ ਮੰਮੀ ਤੋਂ ਖਵਾ ਦਾਂਗੇ ਨਮਕ ਜਿੰਨਾ ਆਪਾਂ ਨੂੰ ਸਵਾਦ ਲੱਗਦਾ ਉਹਨਾਂ ਪਾ ਲਓ ਠੀਕ ਹੈ ਮੈਂ ਮਿਰਚ ਘੱਟ ਪਾਣੀ ਹੁੰਦੀ ਆ ਕਿਉਂਕਿ ਐਕਚੁਅਲ ਟੇਸਟ ਨਹੀਂ ਆਉਂਦਾ ਆਲੂਆਂ ਦਾ ਮੂਲੀ ਦਾ ਜੇ ਆਪਾਂ ਇਹਦੇ ਵਿੱਚ ਜ਼ਿਆਦਾ ਪਾ ਲਈਏ ਮਿਰਚ ਥੋੜੀ ਘੱਟ ਹੀ ਰੱਖਣੀ ਚਾਹੀਦੀ ਹੈ ਹੁਣ ਮੰਮੀ ਧਨੀਆ ਚੱਕ ਲਿਆ
ਧਨੀਆ ਵਧੀਆ ਚੀਜ਼ ਹੈ ਵੈਸੇ ਹਰ ਇੱਕ ਚੀਜ਼ ਨੂੰ ਸਵਾਦ ਬਣਾ ਦਿੰਦਾ ਹਾਂ ਹੁਣ ਇਹਦੇ ਚ ਧਨੀਆ ਪਾਵਾਂਗੇ ਧਨੀਏ ਬਿਨਾ ਨਾ ਕਿਸੇ ਵੀ ਚੀਜ਼ ਦਾ ਮੈਨੂੰ ਸਵਾਦ ਨਹੀਂ ਆਉਂਦਾ ਮੈਨੂੰ ਆਉਂਦਾ ਵੀ ਧਨੀਆ ਜ਼ਰੂਰ ਹੋਵੇ ਯਾਰ ਸਬਜ਼ੀ ਦੇ ਵਿੱਚ ਆਲੂ ਵਾਲੀ ਰੋਟੀ ਦੇ ਵਿੱਚ ਕੋਈ ਵੀ ਰੋਟੀ ਹੈ ਮਤਲਬ ਜਿਹੜੀ ਬਣਾਉਣੇ ਆਪਾਂ ਇਹਦਾ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਵੈਸੇ ਹਲੇ ਬਣੂਗਾ ਫਿਰ ਹੋਰ ਜ਼ਿਆਦਾ ਵਧੀਆ ਲੱਗੇ ਜੀ ਰੋਟੀ ਬਣਾਉਣੀ ਹੁੰਦੀ ਹੈ ਜਿਵੇਂ ਬੱਚੇ ਮਾਂ ਕਹਿੰਦੇ ਨੇ ਵੀ ਕੁਝ ਨਾ ਕੁਝ ਹੋਣਾ ਹੀ ਚਾਹੀਦਾ ਵਿੱਚ ਖਾਣ ਚਾਹੇ ਇੱਕ ਅੱਧੀ ਹੋਈ ਪਰ ਇਹਨਾਂ ਨੂੰ ਕਿਸੇ ਨਾ ਕਿਸੇ ਚੀਜ਼ ਵਾਲੀ ਚਾਹੀਦੀ ਹੈ ਫਿਰ ਮੇਰੇ ਕੋਲ ਕੁਝ ਨਾ ਹੋਵੇ ਮੈਂ ਕੀ ਕਰਦੀ ਹਾਂ ਆਟੇ ਦੇ ਵਿੱਚ ਥੋੜ੍ਹਾ ਧਨੀਆ ਨਮਕ ਮਿਰਚ ਅਤੇ ਥੋੜ੍ਹਾ ਜੀਰਾ ਜਵੈਣ ਗੁੰਨ ਦਿੰਦੀ ਹਾਂ ਉਵੇਂ ਹੀ ਰੋਟੀ ਖਵਾ ਦਿੰਦੀ ਹਾਂ ਇਹਨਾਂ ਨੂੰ ਸਵਾਦ ਲੱਗਦੀ ਹੈ ਬਹੁਤ ਪਾ ਲਿਆ ਇਹਦੇ 'ਚ ਬਸ ਉਹਨਾਂ ਨੂੰ ਮੈਸ਼ ਕਰਨਾ ਅਤੇ ਆਪਾਂ ਬਣਾਉਣੀ ਹੈ ਰੋਟੀ ਕਿਉਂਕਿ ਹੁਣ ਲੱਗੀ ਹੋਈ ਹੈ ਭੁੱਖ 10:30-11 ਦਾ ਟਾਈਮ ਹੈ ਆਕਾਸ਼ ਨੇ ਸਾਨੂੰ ਅੱਜ ਬਲੌਗ ਦੇ ਚੱਕਰ 'ਚ ਸਾਰਿਆਂ ਨੂੰ ਭੁੱਖਾ ਮਾਰਿਆ ਮੈਂ ਥੋੜ੍ਹੀ ਮਾਰਿਆ ਭੁੱਖਾ ਵੀ ਮੈਨੂੰ ਪਤਾ ਲੱਗੀ ਸੀ ਜਦੋਂ ਮੈਂ ਬਣਾਉਣ ਲੱਗਿਆ ਸੀ ਤਾਂ ਮੈਨੂੰ ਗਰਮ ਹੋਣ ਦੇਣਾ ਤੁਸੀਂ ਠੰਡੇ ਤੇ ਬਣਾ ਜਾਓਗੇ ਸਾਰੇ ਪਰੌਂਠਿਆਂ ਨੂੰ ਟਾਈਮ ਲੱਗੂ ਠੀਕ ਹੈ ਨਾ ਜਿਹੜੇ ਪਹਿਲੀ ਵਾਰ ਬਣਾ ਰਹੇ ਨੇ ਉਹਨਾਂ ਨੂੰ ਦੱਸ ਦੇਣਾ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਤਾਂ ਪਤਾ ਹੀ ਚੱਲਦਾ ਮਟੀਰੀਅਲ ਤਾਂ ਮੰਮੀ ਤਿਆਰ ਕਰਕੇ ਚਲੇ ਗਏ ਮੈਨੂੰ ਕਹੇ ਤੂੰ ਬਣਾ ਲਈ ਅੱਜ ਆਪ ਹੀ ਬਣਾਈ ਮੈਂ ਇੱਕ ਦਿਨ ਬਣਾਉਣ ਲੱਗ ਗਿਆ ਤੇ ਮੈਂ ਦੇਖਿਆ ਹੈ ਤਵਾ ਗਰਮ ਹੋਇਆ ਜਾਂ ਨਹੀਂ ਹੋਇਆ ਠੰਡੇ ਤੇ ਬਣਾਉਣ ਲੱਗ ਗਿਆ ਉਹ ਇੱਕ ਇੱਕ ਪਰੌਂਠੇ ਨੇ ਮੈਨੂੰ 15-15 ਮਿੰਟ ਲੱਗੇ ਨੇ ਤਿੰਨ ਪਰੌਂਠੇ ਬਣਾਏ ਮੈਂ ਪੌਣਾ ਘੰਟਾ ਲਾ ਕੇ ਵੈਸੇ ਨਾ ਮੈਨੂੰ ਹੱਥ ਨਾਲ ਮੈਸ਼ ਕਰਨਾ ਜ਼ਿਆਦਾ ਚੰਗਾ ਉਹ ਸਮਝਦੀ ਹਾਂ ਵਧੀਆ ਲੱਗਦਾ ਮੈਨੂੰ ਮੇਰੇ ਮੰਮੀ ਵੀ ਕਹਿੰਦੇ ਹੁੰਦੇ ਨੇ ਕਹਿੰਦੇ ਹੱਥ ਦਾ ਪਿਆਰ ਪੈ ਜਾਂਦਾ ਵਿੱਚ ਅੱਜ ਕੱਲ੍ਹ ਤਾਂ ਚਲੋ ਰਿਵਾਜ਼ ਹੋ ਗਿਆ ਮੈਸ਼ਰ ਵਗੈਰਾ ਯੂਜ਼ ਕਰਦੇ ਹਾਂ ਆਪਾਂ ਮੇਰੇ ਮੰਮੀ ਕਹਿੰਦੇ ਸੀ ਹੱਥ ਨਾਲ ਕਰੋ ਤਾਂ ਉਹ ਚੀਜ਼ ਜ਼ਿਆਦਾ ਟੇਸਟੀ ਬਣਦੀ ਹੈ ਇਹ ਆਪਾਂ ਸਟਾਰਟ ਹੋ ਚੁੱਕੀ ਹੈ ਰੋਟੀ ਬਣਨੀ ਚੰਗੀ ਤਰ੍ਹਾਂ ਵੇਲ ਕੇ ਇਹਦੇ ਵਿੱਚ ਘਿਓ ਤੇਲ ਜੋ ਵੀ ਤੁਸੀਂ ਲਾਉਣਾ ਵੈਸੇ ਮੈਂ ਦੇਸੀ ਘਿਓ ਲਾਉਣਾ ਜ਼ਿਆਦਾ ਪਸੰਦ ਕਰਦੀ ਹਾਂ ਵਧੀਆ ਹੀ ਉਹ ਲੱਗਦਾ ਇੱਕ ਵਾਰ ਮੰਮੀ ਨੇ ਉਹਦੇ ਨਾਲ ਬਣਾਤੇ ਸਰੋਂ ਦੇ ਤੇਲ ਨਾਲ ਇੰਨੇ ਮੈਨੂੰ ਚੰਗੇ ਲੱਗੇ ਨਾ ਚਾਹ ਨਹੀਂ ਪਾਈ ਹਲੇ ਤਾਂ ਮੇਰੀ ਲਓ ਜੀ ਲਓ ਮੈਂ ਦਿੰਦੀ ਹਾਂ ਤੁਸੀਂ ਖਾਣੀ ਸ਼ੁਰੂ ਕਰੋ ਠੀਕ ਆ ਆ ਜਾ ਪਾਰਤ ਨੂੰ ਵੀ ਭੇਜ ਦੇ ਭੇਜ ਦੋ ਸੋਚਿਆ ਬਾਹਰ ਬੈਠ ਕੇ ਖਾਂਦੇ ਆ ਸਾਡੇ ਪਰਮਵੀਰ ਜੀ ਕਹਿੰਦੇ ਬਾਹਰ ਬੈਠ ਕੇ ਖਾਣੀ ਆ ਤੇ ਇਸ ਕਰਕੇ ਅਸੀਂ ਬਾਹਰ ਆ ਗਏ ਹਨਾ ਮੰਮੀ ਆਲੂ ਰੋਟੀ ਓਕੇ ਚਲੋ ਖਾਈਏ ਆਪਣਾ ਰੋਟੀ ਚੱਕ ਲਿਆ ਇਹਨੂੰ ਵੈਸੇ ਮੱਖਣ ਜ਼ਿਆਦਾ ਖਾਣ ਦੀ ਆਦਤ ਹੈ ਮੱਖਣ ਲੈ ਕੇ ਆਇਆ ਅਤੇ ਆਪਾਂ ਘਿਓ ਨਾਲ ਖਾਂਦੇ ਹਾਂ ਪਹਿਲੀ ਬੁਰਕੀ ਮੈਂ ਖਾ ਚੁੱਕਿਆ ਬਹੁਤ ਸਵਾਦ ਲੱਗੀ ਅਤੇ ਬਾਕੀ ਤੁਸੀਂ ਰੈਸਪੀ ਦੇਖ ਹੀ ਲਈ ਟਰਾਈ ਕਰਕੇ ਦੇਖਿਓ ਆਹ ਵੀ ਆ ਗਿਆ ਇੱਕ ਪਾਰਥ ਵਾਲੀਆਂ ਹਰਕਤਾਂ ਕਰ ਰਿਹਾ ਅਤੇ ਰੈਸਪੀ ਤੁਸੀਂ ਦੇਖ ਲਈ ਟਰਾਈ ਕਰਕੇ ਦੇਖਿਓ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ ਬਾਕੀ ਹੁਣ ਆਪਾਂ ਮਿਲਦੇ ਹਾਂ ਪਰੌਂਠਾ ਖਾਣ ਤੋਂ ਬਾਅਦ 'ਚ ਕਰ ਲਈਏ ਥੋੜ੍ਹਾ ਜਿਹਾ ਹੈ ਨਾ ਉੱਧਰ ਦੀ ਕਾਲਾ ਆਊਂਗਾ ਮੈਂ ਐਂ ਧੁੱਪ 'ਚ ਵਧੀਆ ਅਤੇ ਰੋਟੀ ਆਪਾਂ ਖਾ ਲਈ ਮਜ਼ਾ ਆ ਗਿਆ ਖਾ ਕੇ ਬਹੁਤ ਸਵਾਦ ਪਰੌਂਠੇ ਬਣਾਏ ਮੰਮੀ ਨੇ ਹਮੇਸ਼ਾ ਹੀ ਹੁੰਦੇ ਨੇ ਖੈਰ ਪਰ ਤੁਹਾਨੂੰ ਦੱਸਦਾ ਮੈਂ ਬਹੁਤ ਸਵਾਦ ਹੁੰਦੇ ਨੇ ਅਤੇ ਤੁਸੀਂ ਟਰਾਈ ਜ਼ਰੂਰ ਕਰਿਓ ਰੈਸਿਪੀ ਜੇ ਪ੍ਰੋਪਰ ਰੈਸਿਪੀ ਚਾਹੀਦੀ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੁਹਾਡੀ ਪਰਸਨਲਾਈਜ਼ਡ ਰੈਸਿਪੀ ਤੁਹਾਨੂੰ ਦੱਸ ਦੂੰਗਾ ਕਿੰਨੇ ਜਾਣਿਆਂ ਵਾਸਤੇ ਕਿੰਨਾ ਕੁਛ ਕਿੰਨਾ ਲੱਗੂਗਾ ਹੈ ਨਾ ਅੱਜ ਤਾਂ ਆਪਣਾ ਅੱਜ ਦਾ ਵਲੌਗ ਹੋ ਚੁੱਕਿਆ ਐਂਡ ਆਪਾਂ ਮਿਲਦੇ ਹਾਂ ਹੁਣ ਅਗਲੇ ਵਲੌਗ 'ਚ ਅਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਮੰਮੀ ਦੇ ਫੈਨਸ ਜ਼ਰੂਰ ਕਮੈਂਟ ਕਰਿਓ ਹੈ ਨਾ ਅਤੇ ਮੈਨੂੰ ਕਈ ਜਾਣੇ ਪੁੱਛ ਰਹੇ ਸੀ ਕਿੰਨੇ ਯਾਰ ਤੋਂ ਮੰਮੀ ਵੀ ਕਹਿ ਰਹੇ ਸੀ ਮੈਨੂੰ ਉਹਨਾਂ ਦੇ ਸਟੂਡੈਂਟ ਵਗੈਰਾ ਕਹਿ ਰਹੇ ਸੀ ਹੈ ਨਾ ਕਿ ਤੁਸੀਂ ਨਹੀਂ ਆ ਰਹੇ ਮੈਮ ਤਾਂ ਕਰਕੇ ਜਿਹੜੇ ਵੀ ਮੰਮੀ ਦੇ ਫੈਨਸ ਨੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਅਤੇ ਕਮੈਂਟ 'ਚ ਜ਼ਰੂਰ ਦੱਸਿਓ ਬਾਕੀ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ ਟਿਲ ਦੈਨ ਬੀ ਹੈਲਦੀ ਬੀ ਸੇਫ ਪੀਸ